ਲੋਕ ਸਭਾ ਚੋਣਾਂ 2024 ਦਾ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਤਾਂ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਅੱਡੀ ਚੁੱਟ ਦਾ ਜਿਹੜਾ ਕਿ ਜ਼ੋਰ ਹੈ ਉਹ ਲਗਾਇਆ ਜਾ ਰਿਹਾ ਤਾਂ ਜੋ ਸੀਟ ਹੈ ਜਿਹੜੀ ਕਿ ਆਪਾਂ ਆਪਣੇ ਹਲਕੇ ਦੀ ਜਿੱਤ ਕੇ ਪਾਰਟੀ ਦੀ ਝੋਲੀ ਦੀ ਪਾ ਸਕੀਏ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਜਿਹੜਾ ਕਿ ਉਮੀਦਵਾਰ ਹੈ ਉਹ ਐਲਾਨਿਆ ਗਿਆ। ਤਾਂ ਵਲੰਟੀਅਰ ਜਿਹੜੀ ਕਿ ਮੀਟ ਆ ਉਹ ਅੱਜ ਰੱਖੀ ਗਈ ਹੈ ਲੁਧਿਆਣਾ ਦੇ ਵਿੱਚ। ਤਾਂ ਤਮਾਮ ਜਿਹੜੇ ਕਿ ਵਿਧਾਇਕ ਨੇ ਉਹ ਪਹੁੰਚੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਇੱਥੇ ਪਹੁੰਚੇ ਨੇ। ਤਾਂ ਗੱਲਬਾਤ ਕਰਾਂਗੇ ਸਾਡੇ ਨਾਲ ਵਿਧਾਇਕ ਬੱਗਾ ਜੀ ਮੌਜੂਦ ਨੇ, ਮਦਦ ਨਾਲ ਬੱਗਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬੱਗਾ ਜੀ ਕਿਵੇਂ ਦੇਖਦੇ ਹੋ ਜਿਹੜੀ ਵਲੰਟੀਅਰ ਮੀਟ ਕੀਤੀ ਗਈ ਹੈ, ਕਿੰਨਾ ਕੁ ਹੰਗਾਰਾ ਮਿਲਿਆ ਅਤੇ ਕੀ ਚਰਚਾਵਾਂ ਰਹੀਆਂ ਨੇ? ਠਾਠਾ ਮਾਰਦਾ ਇਕੱਠ, ਔਰ ਖਾਸ ਤੌਰ 'ਤੇ ਆਮ ਆਦਮੀ ਪਾਰਟੀ ਦੀ ਰੀਧ ਸਾਡੀ ਵਰਕਰ ਵਲੰਟੀਅਰ ਸਭਾਨ, ਕਿਉਂਕਿ ਸਾਡੀ ਅੱਜ ਸਟਾਰਟ ਇਲੈਕਸ਼ਨ ਦੀ, ਜਦੋਂ ਤੋਂ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਸਾਡੇ ਆਲਰੇਡੀ ਦੇ ਜਨਰਲ ਸਕੱਤਰ ਸੰਦੀਪ ਪਾਠਕ ਜੀ ਔਰ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਅਸ਼ੋਕ ਪ੍ਰੈਸ਼ਰ ਪੱਪੀ ਦੀ ਟਿਕਟ ਅਨਾਊਂਸ ਕੀਤੀ ਹੈ, ਲੋਕਾਂ ਦੇ ਬਹੁਤ ਵੱਡਾ ਉਤਸ਼ਾਹ ਹੈ, ਲੋਕਾਂ ਦੇ ਵਿੱਚ ਬਹੁਤ ਵੱਡਾ ਅੱਜ ਇਹ ਦੇਖ ਰਹੇ ਠਾਠਾ ਮਾਰਦਾ ਇਕੱਠ ਅੱਜ ਵਰਕਰ ਮਿਲਣੀ ਹੋ ਰਹੀ ਹੈ, ਜਿਸ ਦੇ ਵਿੱਚ ਅੱਜ ਵਰਕਰਾਂ ਨੂੰ ਲਾਮਬੰਦ ਔਰ ਵਰਕਰਾਂ ਨੂੰ ਘਰ ਤੱਕ ਮੈਸੇਜ ਪਹੁੰਚਾਉਣ ਵਾਸਤੇ ਅੱਜ ਮੀਟਿੰਗ ਬੁਲਾਈ ਗਈ ਹੈ। ਔਰ ਜਿੰਨਾ ਰਿਸਪੋਂਸ ਮਿਲਿਆ, ਜਿੰਨਾ ਇਕੱਠ ਹੈ, ਐਂ ਲੱਗਦਾ ਕਿ ਸਾਡਾ ਇਲੈਕਸ਼ਨ ਅੱਜ ਜੇਤੂ ਵੱਲ ਜਾ ਰਿਹਾ ਔਰ ਤਕਰੀਬਨ ਅੱਛੇ ਮਾਰਜਨ ਨਾਲ ਸੀਟ ਜਿੱਤਾਂਗੇ, ਕਿਉਂਕਿ ਵਰਕਰ ਦਾ ਬੜਾ ਹੌਸਲਾ, ਜਿਵੇਂ ਟੀਮ ਦਾ ਕਪਤਾਨ ਤਕੜਾ ਹੋਵੇ ਅਤੇ ਟੀਮ ਦੇ ਨਾਲ ਦੇ ਮੈਂਬਰ ਤਕੜੇ ਹੋਣ ਤਾਂ ਟੀਮ ਦੀ ਜਿੱਤ ਹੁੰਦੀ ਹੈ। ਅੱਜ ਸਾਡਾ ਕਪਤਾਨ ਵੀ ਤਕੜਾ, ਸਾਡਾ ਕੈਂਡੀਡੇਟ ਵੀ ਤਕੜਾ ਔਰ ਸਾਡੇ ਵਲੰਟੀਅਰ ਵੀ ਤਕੜੇ ਨੇ, ਮੈਨੂੰ ਲੱਗ ਰਿਹਾ ਕਿ ਬਹੁਤ ਅੱਛੇ ਮਾਰਜਨ ਨਾਲ ਸੀਟ ਜਿੱਤਾਂਗੇ। ਬਾਕੀ ਜੀ ਮੁੱਦੇ ਕਿਹੜੇ ਲੈ ਕੇ ਲੋਕ ਸਭਾ ਦੇ ਵਿੱਚ ਉਤਰੇ ਉਹ ਹਲਕੇ ਦੇ ਵਿੱਚ ਲੁਧਿਆਣੇ 'ਚ, ਲੁਧਿਆਣੇ ਦੇ ਕਿਹੜੇ ਮੁੱਦੇ ਦੇਖ ਜਿਹੜੇ ਪਹਿਲ ਦੇ ਆਧਾਰ 'ਤੇ ਸੰਸਦ ਚੱਕਣੇ ਚਾਹੀਦੇ ਨੇ? ਦੇਖੋ, ਮੁੱਦਿਆਂ ਦੀ ਗੱਲ ਕਰਾਂ ਤਾਂ 2 ਸਾਲ ਪਹਿਲੇ ਲੋਕਾਂ 'ਚ ਗਏ ਸੀ, 2 ਸਾਲ ਲੋਕਾਂ 'ਚ ਜਾ ਕੇ ਅਸੀਂ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੇ ਲੋਕਾਂ ਨੂੰ 3 ਗਰੰਟੀਆਂ ਮੇਨ ਦਿੱਤੀਆਂ ਸੀ, ਬਿਜਲੀ ਦੀ ਗਰੰਟੀ, ਹੈਲਥ ਸੇਵਾਵਾਂ ਦੀ ਗਰੰਟੀ, ਐਜੂਕੇਸ਼ਨ ਦੀ ਗਰੰਟੀ। ਅਸੀਂ 3ੋਂ ਮੁਕੰਮਲ ਕਰ ਲਈਆਂ ਨੇ, ਅੱਜ 90% ਲੋਕਾਂ ਦੇ ਬਿੱਲ 0 ਆ ਰਹੇ ਆ ਔਰ ਤਕਰੀਬਨ ਜਿੰਨੇ ਮੁਹੱਲਾ ਕਲੀਨਿਕ ਨੇ ਹਰ ਵਾਰਡ 'ਚ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਨੇ। ਔਰ ਉਸ ਦੇ ਨਾਲ ਨਾਲ ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ, ਹਰ ਹਲਕੇ 'ਚ ਇੱਕ ਸਕੂਲ ਵੱਡਾ ਬਣ ਚੁੱਕਿਆ ਔਰ ਜਿਹਦੇ ਨਾਲ ਅੱਜ ਲੋਕਾਂ ਦੇ ਵਿੱਚ ਬਹੁਤ ਵਧੀਆ ਮੈਸੇਜ ਹੈ। ਅਸੀਂ ਕੰਮ ਨੂੰ ਵੋਟ ਮੰਗਣੀ ਹੈ, ਕਿਉਂਕਿ 2 ਸਾਲ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਜਿੰਨੇ ਵੀ MLA ਸਭਾਨ ਨੇ, ਕਰੋੜਾਂ ਦੇ ਪ੍ਰੋਜੈਕਟ, ਕਰੋੜਾਂ ਦੇ ਕੰਮ ਹੋਏ ਨੇ। ਔਰ ਮੈਂ ਕਹਿ ਸਕਦਾ ਕਿ ਜਿਹੜੀਆਂ ਰਵਾਇਤੀ ਪਾਰਟੀਆਂ 70-75 ਸਾਲ ਤੋਂ ਕੰਮ ਕਰਦੀਆਂ ਆ ਰਹੀਆਂ ਸੀ, ਮੈਂ ਸਮਝਦਾ ਆਖਰੀ ਸਾਲ 'ਚ ਕੰਮ ਕਰਦੀਆਂ ਸੀ, ਪਰ ਆਮ ਆਦਮੀ ਪਾਰਟੀ ਨੇ ਪਹਿਲੇ ਹੀ ਸਾਲ ਤੋਂ ਕੰਮ ਸਟਾਰਟ ਕਰ ਦਿੱਤਾ। ਹਰ ਹਲਕੇ ਦੇ ਵਿੱਚ ਕਰੋੜਾਂ ਦੇ ਕੰਮ ਹੋਏ ਨੇ, ਅਸੀਂ ਡਿਵੈਲਪਮੈਂਟ ਦੇ ਨਾਲ ਵੋਟ ਮੰਗਾਂਗੇ। ਚੋਣਾਂ ਦਾ ਮੌਸਮ ਹੈ, ਦਲ ਬਲ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ, ਲੋਕ ਇਸ ਵਾਰ ਕਨਫਿਊਜ਼ਨ ਦੇ ਵਿੱਚ ਨੇ, ਕਿਹੜੇ ਉਮੀਦਵਾਰ 'ਤੇ ਯਕੀਨ ਕਰੀਏ, ਕਿਹੜੀ ਪਾਰਟੀ 'ਤੇ ਯਕੀਨ ਕਰੀਏ, ਕਿ ਦਲ ਬਦਲ ਨੂੰ ਬਹੁਤ ਬਦਲੇ ਜਾ ਰਹੇ ਨੇ? ਤੁਹਾਨੂੰ ਇਹ ਕਹਾਂਗਾ ਕਿ ਲੋਕਾਂ ਨੇ 2 ਸਾਲ 'ਚ ਆਮ ਆਦਮੀ ਪਾਰਟੀ ਦੇਖ ਲਈ ਹੈ ਔਰ 2 ਸਾਲ 'ਚ ਆਮ ਆਦਮੀ ਪਾਰਟੀ ਦੇ ਕੰਮ ਕੀਤੇ ਲੋਕ ਪਸੰਦ ਕਰ ਰਹੇ ਨੇ। ਅਸੀਂ ਲੋਕਾਂ 'ਚ ਵਿਚਰਦੇ ਹਾਂ, ਲੋਕਾਂ 'ਚ ਰਹਿੰਦੇ ਹਾਂ, ਉਹ ਕਹਿੰਦੇ ਟਾਈਮ ਆਵੇ ਅਸੀਂ ਝੜ ਦੋ ਬਣਨ ਦਬਾਉਣਾ ਹੈ, ਕਿਉਂਕਿ ਲੋਕਾਂ ਨੂੰ ਕੰਮ ਪਿਆਰੇ ਨੇ, ਕਿਉਂਕਿ ਹਰ ਪਰਿਵਾਰ ਨੂੰ 2-2, 2-2, 2-3 ਯਾਰ ਦਾ ਬਿਜਲੀ ਦਾ ਫਾਇਦਾ ਹੋਇਆ। ਅੱਜ ਜੇ ਆਪਾਂ ਹੈਲਥ ਸੇਵਾਵਾਂ ਦੀ ਕਰ ਲਈ ਹੈ, ਹਰ ਪਰਿਵਾਰ ਨੂੰ 1000 ਤੋਂ ਲੈ ਕੇ 1500 ਤੱਕ ਬੈਨੀਫਿਟ ਮਿਲਿਆ। ਇਹ ਸਾਡੇ ਜਿਹੜੇ ਸਾਡੀ ਗਰੰਟੀਆਂ ਸੀ, ਅੱਜ ਉਹ ਕੰਮ ਆਉਣਗੀਆਂ ਔਰ ਤਕਰੀਬਨ ਅਸੀਂ ਬਹੁਤ ਲੋਕਾਂ 'ਚ ਜਾ ਕੇ ਇੱਕ ਮੈਸੇਜ ਦੇਣਾ ਕਿ ਅਸੀਂ ਜੇ ਤੁਹਾਡੇ ਕੰਮ ਕੀਤੇ ਹੈ ਤਾਂ ਸਾਨੂੰ ਵੋਟ ਪਾਓ, ਅੱਜ ਲੋਕ ਬੱਬਾ ਭਰ ਰਹੇ ਵੋਟ ਪਾਉਣ। ਸੋ ਬਿਲਕੁਲ, ਇਹ ਸਨ ਵਿਧਾਇਕ ਮਦਨ ਲਾਲ ਬੱਗਾ ਜੀ, ਜਿਨ੍ਹਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਦਾ ਜਿਹੜਾ ਕਿ ਦੱਸੇ ਗਏ ਨੇ, ਕਿਹੜੇ ਕੰਮ ਕੀਤੇ ਗਏ ਨੇ, ਤਾਂ ਲੋਕ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਨੂੰ ਜਿਹੜੀ ਕਿ ਵੋਟ ਪਾਏਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰ ਸਿੰਘ ਦਿਗਪਾਲ, ਦੈਨਿਕ ਸਵੇਰਾ, ਲੁਧਿਆਣਾ। ਦੇਸ਼ ਦੁਨੀਆ ਕੀ ਹਰ ਖਬਰ ਸਬਸੇ ਪਹਿਲੇ ਦੇਖਨੇ ਕੇ ਲੀਏ ਫਾਲੋ ਕਰੇ ਦੈਨਿਕ ਸਵੇਰਾ TV, ਯੂਟਿਊਬ, ਫੇਸਬੁੱਕ, ਇੰਸਟਾਗ੍ਰਾਮ, ਐਕਸ ਔਰ WhatsApp ਚੈਨਲ ਪਰ।